صلواتك على حيوان الله في هذا الصلاة ولي وحافظ رب صلي على وعجل فرج محمد ایک سلوات سارے مل کے پڑھو بلند آواز دے نال والی زبان نو معطر کرو جڑے بیٹھے ہو سلوات دا پڑھنا بہت بڑی عبادت ہے اینو تے ٹھیک کرو اینو کھول والی زبان نو معطر کرو سلوات سارے مل کے پڑھ دیو محمد والے محمد دی ذات بس ٹھیک ہے اگر سلوات یاد ہے تو پھر سارے پڑھ لو اللہم صلی علی محمد والے آجو جڑے بیٹھے ہو آجو تہاڈی خیر ہو آجو آجو بسم اللہ آجو میں سائیں حاضر حاضر سائیں حاضر بسم اللہ کراں ایک صلوات محبت نال سارے پڑھو میرے مولا دے نام دے محمد یا رب یہ تار سانس کی جب تک چلی رہے یا رب یہ تار سانس کی جب تک چلی رہے دل کی کلی ولائے علی سے کھلی رہے تہاڈیا زندگی آون جیو یا رب یہ تار سانس کی جب تک چلی رہے دل کی کلی ولائے علی سے کھلی رہے دنیا کی نعمتیں نہ ملیں کوئی غم نہیں مجھ کو غم حسین کی دولت ملی رہے سبحان اللہ سبحان اللہ ایک اور فقرہ تہاڈی محبت دیکھ دو ہے کون حسین یہی میں اکھاں کیڑا وارث حسین کس بادشاہ دا ذکر کرنا چاہدا تو صبح کائنات کی طلعت ہے اے حسین ہا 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 جڑے ادب نال عشق رکھ دے تو صبح کائنات کی طلعت ہے اے حسین تو زندگی کے واسطے رحمت ہے اے حسین تو معرفت کی آخری آیت ہے سبحان اللہ اے حسین تو مصطفیٰ کے نفس کی صورت ہے اے حسین کعبے کی بندگی ہو تقدیس دائر ہو باطل ہے وہ نماز جو تیرے بغیر ہو یا اینو کھلا رکھے تھے خیر خیر ہے کوئی گل اے صرف کھلار دیو اینو کسے پاسے یہ تے تھلے کوئی کیٹ لا دیو نا چلو ایتھے ٹھیک زیادہ اونچا نہ کرو میں بھی اس دا ذکر شروع کیتا جنہیں اس اذان نو بچایا ہے اصول دینہ بچاتے جو کربلا والے ورق ورق یہ کہانی بکھر گئی ہوتی بچا گیا اسے سجدہ حسین کا ورنہ نماز عصر سے پہلے کی مر گئی ہوتی
میں عظمت حسین بیان کر رہا ہوں۔ بابا ضروری نہیں امام حسین بادشاہ نو منن واسطے جو بندہ شیعہ ہوئے، جڑے بندے بول سکتے ہو وہ بندے ضرور بولن، جڑے بندے سر ہلا سکتے ہیں وہ سر ہلاون تاکہ مینو پتہ لگے جو مجلس حسین اچ بندے بیٹھے ہوئے۔ میں عرض کیتا قبلہ اے او بادشاہ اے او آقا اے او راہبر اے او پیشوا اے او مالک اے، جنوں منن واسطے ضروری نہیں جو بندہ شیعہ ہوئے، بھائی جان ضروری نہیں جو بندہ سنی ہوئے۔ گل ایک کراں میرے مولا نو منن واسطے ضروری یہ ہے قبلہ بندہ انسان ہوئے، جیو یا جیو حیدری، مولا تنو سلامت رکھے۔ اس گرمی دی موسم تہاڈا اتنی بھی میری حوصلہ افزائی کر دینی میرے واسطے کافی، لیکن ایک دو لفظ ہو رکھنے چاہنا بادشاہ دی شان، جو کون حسین۔ قبلہ سارے سال چ نہیں تے بندے نو چھ مہینے چ ایک واری، اگر چھ مہینے چ نہیں مہینے وچ ایک واری، مہینے چ نہیں ہفتے وچ ایک واری، گل مقاماں ایک دن وچ ایک واری، ایک گھنٹے وچ ایک واری، ایک منٹ وچ ایک واری، ایک گھڑی وچ ایک واری۔ سوچنا تے چاہیے ہے کیڑی گل کہ تو کس کے ساتھ اٹھے گا معاشر کی دھوپ میں، جڑے بول سکتے ہو جنہوں نے مولا نے زبانہ عطا کی آئی ہیں، مولا ہاتھ کسے کمینے دے محتاج نہ ہو، سکی حسین بادشاہ سوائے اپنے تو انو کسے دا محتاج نہ کرے، کہ سارے سال اچ بندہ سوچے تے صحیح کہ تو کس کے ساتھ اٹھے گا معاشر کی دھوپ میں، ارے ہیلا تلاش کر کوئی اس شور شین کا، کیویں کیویں ہم کو تو اطمینان ہے یہ بات جان کر ہوگا ہمارے ہاتھ میں دامن حسین کا۔ سبحان اللہ سبحان اللہ۔ اسی طرح ایک محبت نال بلند آواز نال صلوات پڑھو میرے مولا دے نام، پچھلے سال نہیں آ سکیا اس کی معذرت ہے، بغیر حکم دیتا لیکن کوئی مجبوری ہے جس وجہ تو نہیں آ سکیا، لیکن دو تر حکم ہیں میں چاہنا جو وہ پورے کر جاواں۔ قبلہ لگدے لگدیا دیاں تعریفاں کر دین، لیکن اے کوئی وڈی گل نہیں، فیصل آباد والے ہو تعریف وہ سونی لگتی ہے جیڑی کوئی بیگانہ بندہ کرے، جیڑی کوئی غیر بندہ کرے۔ ایک ہندو قوم دا بندہ ہے نام ہے سوماتھر لکھنوی، ایک جاتے بیٹھا ہے کچھ لکھ رہا ہے، کولو ایک مسلمان گزریا ڈیک آدھا ہے ماتھر کیا کرتا ہے، نہ تو نماز پڑھتا ہے نہ تو سجدہ دینا ہے نہ تو مسجد چ بہتا ہے، تو جنت چ نہیں جا سکتا، توجہ ہے۔ جڑے ویلے وہ مسلمان ہندو قوم دے بندے نو فیصل آباد والے وہ تانا ماریا جو تو جنت چ نہیں جا سکتا، ماتھر لکھنوی مسلمان تو مخاطب ہو کے آدھا ہے سجدوں کے لیے حق کا مکان ڈھونڈ رہے ہیں، ہائے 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 ہائے، سبحان اللہ۔ جڑے لے آکھا تو جنت چ نہیں جا سکتا، مسکرا کے آدھے سجدوں کے لیے حق کا مکان ڈھونڈ رہے ہیں، اور معاشر میں بھی ہم مزم جوان ڈھونڈ رہے ہیں،
لکھ دے جنت میں یہی کہتے چلے جائیں گے ماتھر، شبیر کے قدموں کے نشان ڈھونڈ رہے ہیں. قربان جاوا تہاڈی محبت دے، قربان جاوا تہاڈیاں سمجھاں. سبحان اللہ سبحان اللہ، کیا بات. تہاڈی محبت نو دیکھدا ہویا دل چاہدا ہے ایک دو لفظ ہو رکھ بادشاہ دی شان دے. جیو پہ ماتھر لکھنوی لکھدا ہے، بس اختصار مظہری بہتر ہے طول سے، بس اختصار مظہری بہتر ہے طول سے، اور اسرار عشق کیا کہوں قوم جہول سے. چونکہ ہندو ہے لکھ دے، وابستہ گو نہیں ہوں خدا و رسول سے، اور منحرف ہوں میں تو فروع و اصول سے. توجہ میرے پاسے کرنی، گل بڑی سونی لکھی. لکھ دے لیکن میں پوجتا ہوں، لیکن میں پوجتا ہوں شاہ مشرقین کو، کرتا ہے میرا کفر بھی سجدہ حسین کو. سبحان اللہ. ایک صلوات بسم اللہ، یا علی یا علی. ماتھر لکھنوی ایک لفظ ہو رہا، ماتھر لکھنوی دا آکھا لکھ دے، کم جس کی زیائیں ہوں وہ تنویر نہیں ہوں. تسا میرے پاس ویکھنا ہے بھائی جان، نام مولا بچے. کم جس کی زیائیں ہوں وہ تنویر نہیں ہوں، اکھاں لفظ بدت سے جو مٹ جائے وہ تصویر نہیں ہوں. لکھ دے غم کرنا میری فطرت تو غم کرتا ہوں ماتھر، ہندو ہوں مگر دشمن شبیر نہیں ہوں. آہا حیدری، دعا پہ منگنا جو میرے محسن محترم بانیا نے مجلس دا میرے مولا دا تڈا بچھایا، تہاڈا اس گرمی دی موسم وچ زہرا دے شریف پوتر دی پھوڑی تے تشریف لیایا، اور میں نہ چیز دا پڑا دعا منگنا جو شام دی مسافرہ سین منظور و مقبول فرماوے. بھائی جان دے حکم دی تعمیل حاضر خدمت ہاں، جڑی چند منٹ نوکری دیواں طبیعت ملا کے سن سو، انشاءاللہ حسین رنگ لئی سی جڑی سب کے بھرا دی لاش تو چپ کر کے ٹور گئی. مولا تانو سلامت رکھے. ایک مل کے سلوات سارے پڑھو میرے مولا دے نام تے. چلے آلو. نہیں نہیں جی، میں سلوات دے وارث سونے نے جا کے ایک سلوات پڑھو میرے مولا. ماشاء اللہ لا حول ولا قوۃ الا باللہ العلی العظیم. یا سیدہ بسم اللہ بسم اللہ الرحمن الرحیم. صلی اللہ الحمد للہ رب العالمین، اللہ کے بات المتقین، الصلاۃ والسلام علی اشرف الانبیاء وال سلیم. اللہم صلی علی
ਅਰਜ ਪਿਆ ਕਰਨਾ ਜੱਡਾਂ ਵਿੱਚ ਕਰਬਲ ਦੇ ਲੁੱਟ ਪੈ ਗਈ। ਬਿਸਮਿਲ੍ਲਾ ਕਰਾਂ, ਬਿਸਮਿਲ੍ਲਾ ਕਰਾਂ। ਬਸ ਦੇਣੇ ਵਾਲੇ ਬਿਰਾਹ ਤਸ਼ਰੀਫ ਫਰਮਾਓ। ਦੀਆਂ ਵਾਲੇ ਪਿਓ ਬੈਠਿਓ, ਲਫ਼ਜ਼ ਮੈਂ ਸ਼ੁਰੂ ਕੀਤਾ ਹੈ, ਜੱਡਾਂ ਵਿੱਚ ਕਰਬਲ ਦੇ ਹਾਏ ਹਾਏ ਬਹੁਤ ਸੋਹਣੇ ਵਸਦੇ ਪਏ ਹਨ ਸਈਆ ਪਿਆਦਾ ਜੱਡਾਂ ਵਿੱਚ ਕਰਬਲ ਦੇ ਲੁੱਟ ਪੈ ਗਈ ਤੇ ਪਰਦੇਸੀ ਬੇ ਫਿਦਕ ਦੇ ਡਾਕੂ ਡਿੱਠੇ ਫਿਦਕ ਦੇ ਡਾਕੂ ਵਿੱਚ ਖੈਮਿਆਂ ਦੇ ਆਇਆ ਵਸ਼ ਬਿਮਾਰ ਬਿਸਮਿਲ੍ਲਾ ਕਰੋ, ਬਿਸਮਿਲ੍ਲਾ ਕਰੋ। ਤੇਰੀ ਮੁਹੱਬਤ ਤੋਂ ਸਦਕਾ ਜੱਡਾਂ ਵਿੱਚ ਕਰਬਲ ਦੇ ਲੁੱਟ ਪੈ ਗਈ ਆਇਓ ਮੁਸਲਮਾਨ ਤੇ ਪਰਦੇਸੀ ਬੇਣ ਬਿਰਾਕੋ ਡਿੱਠੇ ਫਿਦਕ ਦੇ ਡਾਕੂ ਡਿੱਠੇ ਫਿਦਕ ਦੇ ਡਾਕੂ ਵਿੱਚ ਖੈਮਿਆਂ ਦੇ ਆਇਆ ਗਸ਼ ਬਿਮਾਰ ਮਲਾ ਅੱਲਾਹੁ ਅਕਬਰ ਅੱਲਾਹੁ ਅਕਬਰ। ਇੱਕ ਵਾਰੀ ਵਾਲੀਆ ਲਾਲ ਪਿਆਦਾ ਜੱਡਾਂ ਵਿੱਚ ਕਰਬਲ ਦੇ ਲੁੱਟ ਪੈ ਗਈ ਤੇ ਪਰਦੇਸੀ ਵੇਲ ਬਿਰਾਕੋ ਡਿੱਠੇ ਫਿਦਕ ਦੇ ਡਾਕੂ ਅੱਲਾ ਮਾਨ ਡਿੱਠੇ ਫਿਦਕ ਦੇ ਡਾਕੂ ਵਿੱਚ ਖੈਮਿਆਂ ਦੇ ਆਈ ਗਸ਼ ਬੀਮਾ ਬਿਮਾਰ ਮਲਾ ਸ਼ਿਮਰ ਕਮੀਨਾ ਤੇ ਆਖੇ ਵੱਲ ਵਲਿਆਉਣ ਦੀ ਮਾਂ ਕੋ ਕਿਹੜੀ ਗੱਲ ਜ਼ਾਲਿਮਾ ਦੇ ਮੈਂ ਲੁੱਟਣਾ ਦਾਜ ਹੁਸੈਨ ਦੀ ਧੀ ਮੈਂ ਲੁੱਟਣਾ ਦਾਜ ਸ਼ਬੀਰ ਦੀ ਧੀ ਦਾ ਵਜ ਆਖ ਅੱਬਾਸ ਕਰਨਾ ਮਾਤਮ ਤੇਰੇ ਮਜ਼ਹਬ ਵਿੱਚ ਜਾਏਗਾ। ਮੈਂ ਬਿਸਮਿਲ੍ਲਾ ਕਰਾਂ, ਬਿਸਮਿਲ੍ਲਾ ਕਰਾਂ, ਬਿਸਮਿਲ੍ਲਾ। ਰੋ ਲੈਂਦੇ ਰੋ ਲੈਂਦੇ ਰੋ ਲੈਂਦੇ ਬਿਸਮਿਲ੍ਲਾ ਕਰਾਂ, ਬਿਸਮਿਲ੍ਲਾ ਕਰਾਂ। ਹੈ ਜੱਡਾਂ ਵਿੱਚ ਕਰਬਲ ਦੇ ਲੁੱਟ ਪੈ ਗਈ ਆਇਓ ਮੁਸਲਮਾਨੋ ਤੇ ਪਰਦੇਸੀ ਬੇਣ ਬਿਰਾਕੋ ਡਿੱਠੇ ਫਿਦਕ ਦੇ ਡਾਕੂ ਡਿੱਠੇ ਫਿਦਕ ਦੇ ਡਾਕੂ ਵਿੱਚ ਖੈਮਿਆਂ ਦੇ ਆਇਆ ਗਸ਼ ਬਿਮਾਰ ਆਖੇ ਵੱਲ ਵਲਿਆਉਣ ਦੀ ਮਾਂ ਕੋ ਕਿਹੜੀ ਗੱਲ ਬੇਗੈਰਤ ਦੇ ਮੈਂ ਲੁੱਟਣਾ ਦਾਜ ਹੁਸੈਨ ਅੱਲਾ ਮਾਨ ਮੈਂ ਲੁੱਟਣਾ ਦਾਜ ਸ਼ਬੀਰ ਦੀ ਧੀ ਦਾ ਵਜ ਆਖ ਅੱਬਾਸ ਓ ਮੈਂ ਬਿਸਮਿਲ੍ਲਾ ਕਰਾਂ, ਬਿਸਮਿਲ੍ਲਾ ਕਰਾਂ। ਮੈਂ ਪਹਿਲਾਂ ਪਹਿਲਾਂ ਵਾਇਨ ਸੁਣਾਇਆ, ਕਈ ਸਮਝੇ ਉਹ ਕਿ ਨਹੀਂ ਸਮਝੇ, ਇੱਕ ਹੋਰ ਵਾਇਨ ਕਰ ਜਾਵਾਂ। ਇਵੇਂ ਕਿਉਂ ਨਾ ਆਖਾਂ ਕਰ ਕਤਲ ਕੁਰਾਨ ਨੂੰ ਕਾਰੀਆਂ ਨੇ
ਤੇ ਕੀਤੀ ਬਨ ਵਿੱਚ ਆਨ ਮੁਨਾਦੀ ਲੈਣਾ ਦਾ ਹੁਣ ਕੋਈ ਨਹੀਂ ਬਚਿਆ ਜ਼ੈਨਬ ਦਾ ਲੁੱਟੋ ਚਾਦਰ ਆਉਣ ਦੇ ਮਾਦੇ ਤੇਰੀ ਮਰਜ਼ੀ ਹੈ ਨਾ ਤੇਰੀ ਮਰਜ਼ੀ ਹੈ ਨਾ ਸਰਬ ਦੀ ਸ਼ਹਜ਼ਾਦੀ ਤੇ ਸ਼ਬੀਰ ਪੁੱਛੇ ਕੈ ਲੁੱਟੀ ਆਈ ਚਾਦਰ ਸ਼ਬੀਰ ਪੁੱਛੇ ਕੈ ਲੁੱਟੀ ਆਈ ਚਾਦਰ ਤੇ ਅਬਾਸ ਦੀ ਮੁਰਸ਼ਦ ਹਾਏ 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 ਨਹੀਂ ਨਹੀਂ ਇੱਕ ਹੋਰ ਭੈਣ ਛੋੜ ਆਜ਼ਾਦਾਰੋ 18 ਬਿਰਾਵਾਂ ਦੀ ਭੈਣ ਲਫਜ਼ ਮੈਂ ਆ ਗਿਆ ਜਿਹੜੇ ਬੇਣੀ ਵਾਲੇ ਬਿਰਾ ਬੈਠੇ ਹੋ ਦੀਆਂ ਵਾਲੇ ਪਿਓ ਬੈਠੇ ਹੋ ਮੈਂ ਲਫਜ਼ ਆਖਿਆ 18 ਬਿਰਾਵਾਂ ਦੀ ਭੇਣ ਨਹੀਂ ਸਮਝ ਚ ਆਇਆ ਇੱਕ ਹੋਰ ਲਫਜ਼ ਆਖਾਂ ਇਵੇਂ ਕਿਉਂ ਨਾ ਆਖਾਂ ਅਲੀ ਜੇ ਆਦਲ ਪਿਓ ਦੀ ਧੀ ਹਾਏ ਹਾਏ ਇੱਕ ਇਬਾਦਤ ਕਾਨ ਲਫਜ਼ ਆਖ ਜਾਵਾਂ ਇਵੇਂ ਕਿਉਂ ਨਾ ਆਖਾਂ ਰਿਆਸਤ ਸ਼ਬਾਬ ਦੇ ਵਾਹਿਦ ਨਵਾਬ ਅਲੀ ਅਕਬਰ ਦੀ ਕੁੱਫੀ ਆਜ਼ਾਦਾ ਰਹੋ ਮੇਰੀ ਸੈਨ ਖੈਮੇ ਚ ਬੈਠੀ ਆਈ ਜਾਂ ਉਹਨੂੰ ਸ਼ਿਮਰ ਬੇਗੈਰਤ ਫੌਜਾਂ ਲੈ ਕੇ ਨਾ ਖਯਾਮ ਵਾਲੇ ਪਾਸੇ ਤੁਰਿਆ ਇਵੇਂ ਅਲੀ ਦੀ ਧੀ ਦੇ ਖੈਮੇ ਦੇ ਕੋਲ ਆਇਆ ਏ ਉੱਚਾ ਬੋਲ ਕੇ ਆਦਾ ਏ ਜਿੱਥਾ ਮਾਨ ਆਈ ਛੱਡ ਮਾਰ ਹਾਏ ਅਦਾਦਾ ਰੋ ਜਿਹੜੇ ਇਤਨੀ ਗੱਲ ਸੁਣੀ ਏ ਜ਼ਹਰਾ ਦੀ ਧੀ ਨੂੰ ਚਾਦਰ ਭੁੱਲ ਗਈ ਆਈ ਉਭਾਲੇ ਕਦਮ ਚਾਹ ਕੇ ਨਾ ਉੱਚੇ ਟਿੱਬੇ ਵਾਲੇ ਖੈਮੇ ਤੇ ਆਈ ਮੇਰੀ ਸੈਨ ਨੇ ਲੜਕਣਾ ਅੱਧਾ ਚਾਇਆ ਏ ਕਿਆ ਨਜ਼ਰੀਆ ਆਇਆ ਏ ਦਰਿਆਏ ਫਰਾਤ ਤੇ ਅੱਬਾਸ ਦੀ ਲਾਸ਼ ਕੰਬਦੀ ਪਈ ਆਜ਼ਾਦਾ ਰੋ ਗਾਜ਼ੀ ਦੀ ਕੰਬਦੀ ਹੋਈ ਲਾਸ਼ ਦੇਖ ਕੇ ਮੇਰੀ ਸੈਣ ਵੈਣ ਕਰਕੇ ਆਦੀ ਜੇ ਸੁਲਤਾਨ ਵਫਾ ਦੀ ਦੁਨੀਆ ਦਾ ਤੇ ਪਈਆ ਪੁੱਛਦੀ ਭੇਣ ਸਲਾਏ ਆਸ਼ ਮਰ ਗਿਆ ਵਿੱਚ ਖੈਮਿਆਂ ਦੇ ਜ਼ੈਨਬ ਦੀ ਲੁੱਟਣ ਅੱਲਾਹ ਅਕਬਰ ਅੱਲਾਹ ਬੀਬੀਆ ਦੇ ਹੁਣ ਕਿਹੜੇ ਵੀਰ ਨੂੰ ਛੱਡ ਮਾਰਾ ਤੇ ਕੀ ਆਈ ਭੇਣ ਦਾ ਦਿਲ ਘਬਰਾਏ ਤੇ ਜੇ ਲੈ ਗਈ ਚਾਦਰ ਜ਼ੈਨਬ ਦੀ ਮਰ ਵੈਸ਼ਿਆ ਹੋਰ ਫਾਈਨ ਕਰ ਜਾਵਾ ਜਿਹੜੇ ਵੇਲੇ ਐਲਾਨ ਹੋਇਆ ਲੂਟੋ ਤਬਰਕਾ ਤਲੀਓ ਬਤੂਲ ਕੋ ਜਿਹੜੇ ਰੋਵਣ ਆਏ ਹੋ ਗਰੀਬ ਨੂੰ ਜਿਹੜੇ ਮਾਤਮ ਕਰਨ ਵਾਸਤੇ ਆਏ ਹੋ ਗਰੀਬ ਦਾ ਇੱਕ ਫਾਈਨ ਕਰ ਜਾਵਾ ਜਿਹੜਾ ਐਲਾਨ ਹੋਇਆ ਨਾ ਲੂਟੋ ਤਬਰਕਾਤ ਅਲੀਓ ਬਤੂਲ ਕੋ ਕੈਦੀ ਬਣਾ ਕੇ ਲੈ ਚਲੋ ਆਲੇ ਰਸੂਲ ਅਜ਼ਾਦਾਰੋ ਹਮੀਦ ਬਿਨ ਮੁਸਲਮ ਰਵਾਇਤ ਕਰਦਾ ਤਾਂ ਮੈਂ ਡਿੱਠਾ ਜਿਹੜੇ ਵੇਲੇ ਮੁਹੰਮਦ ਮੁਸਤਫਾ ਦੀਆਂ ਧੀਆਂ ਦੇ ਖੈਮਿਆਂ ਨੂੰ ਅੱਗ ਲੱਗੀ ਹੈ ਨਾ ਹਮੀਦ ਆਦਾ ਮੈਂ ਵੇਖ ਰਿਹਾ 4 ਸਾਲਾਂ ਦੀ ਸੈਯਦਜ਼ਾਦੀ ਏ ਜਦੇ ਚੋਲੇ ਨੂੰ ਬਾਹ ਲੱਗੀ ਹੋਈ ਏ ਬਾਬਾ ਬਾਬਾ ਕਰਦੀ ਹੋਈ ਖਿਆਮ ਚੋਂ ਬਾਹਰ ਦੌੜੀ ਏ ਹਮੀਦ ਆਦਾ ਮੇਰੇ ਦਿਲ 'ਚ ਦਰਦ ਪੈਦਾ ਹੋਇਆ ਜੋ ਬੱਚੀ ਜਲ ਕੇ ਮਰ ਨਾ ਜਾਵੇ ਆਦਾ ਮੈਂ ਦੌੜ ਪਿਆ ਅੱਗ ਬੁਝਾਵਣ ਦੇ ਕੀਤੇ ਬੱਚੀ ਦੇ ਕੋਲ ਆਇਆ ਇਵੇਂ ਜ਼ਮੀਨ ਤੇ ਜਨ ਪਈ ਏ ਵਾਲਾ ਨਾ ਪਰਦਾ ਬਣਾ ਕੇ ਦੇ ਬੰਦਾ ਅੱਲਾ ਦਾ ਮੈਨੂੰ ਹੱਥ ਨਾ ਲਾਏ ਮੈਂ ਸੈਯਦ ਆਜ਼ਾਦੀਆ ਸਦਕੇ ਸਦਕੇ ਬੰਦਾ ਅੱਲਾ ਦਾ ਮੈਨੂੰ ਹੱਥ ਨਾ ਲਾਵੇ ਮੈਂ ਛੋਟੀ ਜ਼ਹਰਾ ਹਮੀਦਾ ਦਾ ਮੈਂ ਕਿਹਾ ਬੀਬੀ ਮੈਨੂੰ ਆਪਣਾ ਤਾਰਫ ਕਰਾ ਤੂੰ ਕੌਣ ਏ ਤੂੰ ਕਹਿੰਦੀ ਕੁਝ ਲੱਗਦੀ ਏ ਉਸ ਵੇਲੇ ਮੇਰੀ ਸੈਨ ਰੋ ਪਈ ਏ ਤੇ ਰੋ ਕਦੀ ਕਿਆ ਦੱਸਾਂ 5 ਰਿਸ਼ਤਾਦਾਰ ਇਮਾਮ ਮੈਡੇ ਤੇ ਮੈਡੇ ਨਾਲ ਕਲਾਮ ਰਵਾ ਨਹੀਂ ਮੈਂ ਦੀ ਹੁਸੈਨ ਮੁਸਾਫਿਰ ਦੀ ਮੇਰੇ ਦਾਮਨ ਕੋ ਹੱਥ ਲਾਰੇ ਮੈਂ ਮਛਲੀ ਬਾਏ ਮੈਨੂੰ ਅੱਗ ਦੀ ਕੋਈ ਪਰਵਾਹ ਨਹੀਂ ਬੀਬੀਆ
ذریعے میں ملنا ہے نجف دیوالی کو, میں ملنا ہے نجف دیوالی کو, میں کو لبدا نجف دا میں کہ بچی مینو یہ دسا دادے نو جا کے کیا آخنا چاہنی ہے جن لے اتنی گل کیتی ہے اس ویلے میری سائن دے ہاتھ جڑ گئے رو کدی حمید میں آکسا نجاف دے والی کو تے کر کے غم دی فریاد بی بی آدھی یہ میڈے کن زخمی میڈے کن زخمی تڈی ریت کیتے کر لٹیاں دی مدد او پیادا اج لٹی دائی پوتری دا تے وچ کربل دے صحرا دے تے میں تے منت لاواں ج وچ کربل تے میرے بابے کو دفنا دے مولا تانوں سلام ہو پاک زینب دا ویر تواڈے پردے آباد شاد رکھن اللہ سوائے غم حسین دے کوئی دکھ نصیب نہ کرے ایک دفعہ روندی اکھاں صاف کر کے سلوات سارے پڑھو محمد والے محمد دی ذات علی اللہ محمد پہلا لفظ جڑا مرشد فضائل دا آکھنا چاہدا کیونکہ سائیں فرمیندے جو ساڈیاں مجلساں نوں زینت دیا کرو ذکر علی نال معصوم فرمیندے اس مجلس دی زینت ودھ ویندی ہے جتھا میرے ویر علی دا ذکر ہوئے لہذا اس مجلس نو مکمل کرن دی خاطر مرشد علی علیہ السلام دی شان دے قصیدے دے ایک دو فکرے سناونے چاہدا اور ان دے بعد ایک یا دو وین کر کے دعا چڑھے سے ایک سلوات سارے محبت نال پڑھو میرے مولا دے نام ایک لفظ آگ جاواں نماز روزہ حج اس کا کسی کام نہیں نماز روزہ حج بسم اللہ کرا نماز روزہ حج اس کا کسی کام نہیں والے لفظ سنو نماز روزہ حج اس کا کسی کام نہیں کہ جس کو آل محمد کا احترام نہیں سبحان اللہ نماز روزہ حج اس کا کسی کام نہیں کہ جس کو آل محمد کا احترام نہیں بابا موالی آل پیمبر کے ساتھ اٹھے گا جہنمی ہے وہ شخص جس کا علی امام نہیں ایک اور لفظ آگ جاواں نماز ساڈے تے فرض اللہ تے نہیں قبلہ مولانا صاحب تشریف فرمائے حج ساڈے تے فرض ہے اللہ تے تھوڑا تھوڑا بول سو پھر انشاءاللہ طبیعت جڑ ویسے اسی طرح ہی زکاتاں ساڈے تے فرض اللہ تے نہیں لیکن قبلہ درود ایک ایسی عبادت ہے جن دے وچ اللہ خود شامل ہوندا ہے کرم جب آل نبی کا شریک ہوتا ہے کرم جب آل نبی کا شریک ہوتا ہے بگڑ بگڑ کے ہر ایک کام ٹھیک ہوتا ہے ولے سنو کرم جب آل نبی کا شریک ہوتا ہے کرم جب آل نبی کا شریک ہوتا ہے بگڑ بگڑ کے ہر ایک کام ٹھیک ہوتا ہے درود آل محمد میں یہ فضیلت ہے کہ لا شریک بھی اس میں شریک ہوتا ہے لہذا ایک صلوات مومنا علی تے بلند آواز نال پڑھ دیو ایک لفظ ہور آکھ کے جناب نو قصیدہ سناواں لمبی چوڑی وضاحت نہیں کیونکہ لمبیاں تقریراں علماء دا حق ہوندا ہے
ਉਹਨਾਂ ਦਾ ਹਿੱਸਾ ਹੁੰਦਾ। ਨਾਲੇ ਮੈਂ ਕਦਾ ਸੋਚਿਆ ਨਹੀਂ ਜੋ ਮੇਰੇ ਸਾਹਮਣੇ ਜਾਹਿਲ ਬੈਠੇ। ਕਿਉਂ ਬਾਬਾ? ਜਾਹਿਲ ਉਹ ਹੁੰਦਾ ਜਿਹਦੇ ਪੀਰ ਜਾਹਿਲ ਹੋਣ। ਤੁਸਾਂ ਤੇ ਉਸ ਦਰਵਾਜ਼ੇ ਤੇ ਬੈਠੇ ਹੋ ਜਿੱਥੋਂ ਇਲਮ ਹੀ ਪੁੱਛ ਕੇ ਟੁਰਿਆ। ਲੜਖੜਾਈ ਜੋ ਜ਼ਬਾਂ ਨੁਤ ਕੇ ਜਲੀ ਯਾਦ ਆਇਆ। ਥੋੜੀ ਜੀ ਤਵੱਜੋ ਕਰੇ, ਥੋੜੀ ਜੀ ਮੁਹੱਬਤ ਦੇ ਦੇਵੇ। ਲੜਖੜਾਈ ਜੋ ਜ਼ਬਾਂ, ਲੜਖੜਾਈ ਜੋ ਜ਼ਬਾਂ ਨੁਤ ਕੇ ਜਲੀ ਯਾਦ ਆਇਆ। ਵੱਲ ਸੁਣੋ, ਲੜਖੜਾਈ ਜੋ ਜ਼ਬਾਂ ਨੁਤ ਕੇ ਜਲੀ ਯਾਦ ਆਇਆ, ਔਰ ਕੋਈ ਮੁਸ਼ਕਲ ਜੋ ਪੜੀ ਹੱਕ ਕਾ ਵਲੀ ਯਾਦ ਆਇਆ। ਸੁਬਹਾਨ ਅੱਲਾ। ਲੜਖੜਾਈ ਜੋ ਜ਼ਬਾਂ ਨੁਤ ਕੇ ਜਲੀ ਯਾਦ ਆਇਆ, ਕੋਈ ਮੁਸ਼ਕਲ ਜੋ ਪੜੀ ਤੋ ਹੱਕ ਕਾ ਵਲੀ ਯਾਦ ਆਇਆ। ਜ਼ਿੰਦਗੀ ਭਰ ਜਿਸਨੇ ਬਖਨ ਕਹਿ ਕੇ ਮੁਕਰਨਾ ਸਿੱਖਾ। ਹਾ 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 ਹਾ। ਜ਼ਿੰਦਗੀ ਭਰ ਜਿਸ ਨੇ ਬਖਨ ਕਹਿ ਕੇ ਮੁਕਰਨਾ ਸਿੱਖਾ, ਅਰੇ ਮੌਤ ਜਬ ਸਾਹਮਣੇ ਆਈ ਤੋ ਅਲੀ ਯਾਦ ਆਇਆ। ਅਲੀ ਅਲੀ। ਇਸੇ ਤਰ੍ਹਾਂ ਇੱਕ ਮੁਹੱਬਤ ਨਾਲ ਸਲਵਾਤ ਪੜ੍ਹ ਦਿਓ ਮੇਰੇ ਮੌਲਾ ਦੇ ਨਾਲ। ਇੱਕ ਫਿਕਰਾ ਹੋਰ ਆਖਣਾ ਚਾਹਦਾ, ਕਿਉਂਕਿ ਜਿਹੜੇ ਅਲੀ ਵਾਲੇ ਤਸ਼ਰੀਫ ਫਰਮਾਓ, ਮੈਂ ਅਕਸਰ ਮਿੰਬਰ ਤੇ ਆਖਦਾ ਰਹਾ, ਸਾਡਾ ਅਕਾਲੀ ਹੈ, ਰਹਿਬਰ ਅਲੀ ਹੈ, ਪੇਸ਼ਵਾ ਅਲੀ ਹੈ, ਮਾਲਕ ਅਲੀ ਹੈ, ਸਾਡਾ ਵਾਰਸ ਅਲੀ ਹੈ, ਜਿਹਨਾਂ ਦਿਲਾਂ ਵਿੱਚ ਅਲੀ ਵਸਦਾ ਹੈ। ਲਫ਼ਜ਼ ਆਖਣਾ ਚਾਹਦਾ, ਅਲੀ ਕੇ ਜ਼ਿਕਰ ਸੇ ਚਿਹਰੇ ਪੇ ਨੂਰ ਆਤਾ ਹੈ। ਸੁਬਹਾਨ ਅੱਲਾ ਯਾਰ। ਅਲੀ ਕੇ ਜ਼ਿਕਰ ਸੇ, ਅਲੀ ਕੇ ਜ਼ਿਕਰ ਸੇ ਚਿਹਰੇ ਪੇ ਨੂਰ ਆਤਾ ਹੈ, ਗਰੂਰ ਜਾਤਾ ਹੈ, ਦਿਲ ਕੋ ਸਰੂਰ ਆਤਾ ਹੈ। ਬਾਬਾ ਸਾਦੇ ਸਾਦੇ ਲਫ਼ਜ਼ ਆਖਣ ਦਾ ਆਦੀ ਆ, ਔਖੀ ਜ਼ਾਕਰੀ ਕਰਨ ਦਾ ਆਦੀ ਨਹੀਂ। ਅਲੀ ਕੇ ਜ਼ਿਕਰ ਸੇ ਚਿਹਰੇ ਪੇ ਨੂਰ ਆਤਾ ਹੈ, ਗਰੂਰ ਜਾਤਾ ਹੈ, ਦਿਲ ਕੋ ਸਰੂਰ ਆਤਾ ਹੈ। ਜਿਸੇ ਜ਼ਮਾਨੇ ਨੇ ਠੁਕਰਾ ਦਿਆ ਹੋ ਐ ਅੱਬਾਸ, ਅਲੀ ਕੇ ਦਰ ਪੇ ਵੋ ਸਾਇਲ ਜ਼ਰੂਰ ਆਤਾ ਹੈ। ਇੱਕ ਮੁਹੱਬਤ ਨਾਲ ਨਾਰਾ ਸੁਣਾਓ ਜਨਾਬ ਨੂੰ, ਦੋ ਸ਼ੇਰ ਸੁਣਾਵਾ ਕਸੀਦੇ ਦੇ। ਅੱਛਾ, ਇੱਕ ਜੰਡਵੀ ਸਾਹਿਬ ਦਾ ਲਫ਼ਜ਼ ਆ ਗਿਆ। ਇੱਕ ਜਗ੍ਹਾ ਤੇ ਪੜ੍ਹਦੇ ਪਏ ਤੇ ਆਦਨ ਕਮਰ ਬਾਸ, ਇੱਕ ਮਾਂ ਦੇ ਕੋਲ ਉਹਦਾ ਪੋਤਰ ਆਇਆ ਤੇ ਹੈ ਅਲੀ ਦਾ ਮੁਨਕਰ, ਤੇ ਆ ਕੇ ਆਪਣੀ ਮਾਂ ਨੂੰ ਸਵਾਲ ਕਰਦਾ, ਆਦਾ ਅੰਮਾ ਮੇਰੇ ਕੋਲ ਇੱਕ ਸਵਾਲ ਹੈ, ਮੈਂ ਬੜੇ ਬੜੇ ਉਲਮਾ ਤੇ ਕੀਤਾ ਤੇ ਮੈਨੂੰ ਇਸ ਦਾ ਜਵਾਬ ਨਹੀਂ ਮਿਲਿਆ। ਮਾਂ ਪੁੱਤਰ ਨੂੰ ਮੁਖਾਤਿਬ ਹੋ ਕਹਿੰਦੀ, ਮੇਰਾ ਲਾਲ ਤੂੰ ਮੈਨੂੰ ਸਵਾਲ ਦੱਸ, ਮੈਂ ਤੈਨੂੰ ਜਵਾਬ ਦੇਣੀ। ਤਵੱਜੋ ਕਰਿਆ, ਤਵੱਜੋ ਕਰਿਆ। ਹੁਣ ਹੇ ਅਲੀ ਦਾ ਮੁਨਕਰ, ਬਿਸਮਿਲ੍ਲਾ ਬਾਬਾ ਜੀ ਆਓ ਤਸ਼ਰੀਫ ਰੱਖੋ। ਹੁਣ ਹੇ ਅਲੀ ਦਾ ਮੁਨਕਰ, ਤੇ ਆਪਣੀ ਮਾਂ ਨੂੰ ਸਵਾਲ ਕਿਹੜਾ ਕਰਦਾ ਹੈ, ਮੈਂ ਵੇਖਣਾ ਹੁਣ ਕਿਹੜਾ ਕਿਹੜਾ ਬੰਦਾ ਜਾਗਦਾ ਬੈਠਾ ਤੇ ਕਿਹੜਾ ਬੰਦਾ ਸੁੱਤਾ ਪਿਆ। ਹੇ ਅਲੀ ਦਾ ਮੁਨਕਰ, ਤੇ ਮਾਂ ਨੂੰ ਸਵਾਲ ਕਿਹੜਾ ਕਰਦਾ ਹੈ? ਆਦੇ ਅੰਮਾ ਸਵਾਲ ਮੇਰਾ ਇਹ, ਜੋ ਨਾਮ ਹੈਦਰ ਜ਼ੁਬਾਨ ਪੇ ਆਏ, ਹਲਾਲੀ ਸਰ ਕੋ ਝੁਕਾਤਾ ਕਿਉਂ ਹੈ? ਸੁਭਾਨ ਅੱਲਾ। ਆਦੇ ਅੰਮਾ ਸਵਾਲ ਮੇਰਾ ਇਹ, ਜੋ ਨਾਮ ਹੈਦਰ ਜ਼ੁਬਾਨ ਪੇ ਆਏ, ਹਲਾਲੀ ਸਰ ਕੋ ਝੁਕਾਤਾ ਕਿਉਂ ਹੈ? ਮਹਿਸੂਸ ਹੋਤੀ ਹੈ ਇੱਕ ਚੁਭਨ ਸੀ, ਯੇ ਮੇਰੇ ਦਿਲ ਕੋ ਜਲਾਤਾ ਕਿਉਂ ਹੈ? ਮਾਂ ਪੁੱਤਰ ਨੂੰ ਮੁਖਾਤਬ ਹੋ ਕਦੀ, ਮੇਰਾ ਲਾਲ ਤੂੰ ਜਾਣਦਾ ਨਹੀਂ, ਤੈਨੂੰ ਪਤਾ ਨਹੀਂ ਹੈ, ਖੁਦ ਮੁਹੰਮਦ ਨੇ ਯੇ ਬਤਾਇਆ, ਅਲੀ ਕਾ ਮੁਨਕਰ ਹਰਾਮੀ ਹੋਗਾ, ਐ ਚਾਂਦ ਮੇਰੇ ਐ ਗਲਤੀ ਮੇਰੀ, ਤੂੰ ਹਰ ਕਿਸੀ ਕੋ ਬਤਾਤਾ ਕਿਉਂ ਹੈ? ਐ ਚਾਂਦ ਮੇਰੇ ਐ ਗਲਤੀ ਮੇਰੀ, ਤੂੰ ਹਰ ਕਿਸੀ ਕੋ। ਮੇਰੇ ਆਕਾ ਦਾ ਇੱਕ ਦੀਵਾਨਾ, ਇੱਕ ਮਸਤਾਨਾ ਚੌਕ ਵਿੱਚ ਖਲੋਤਾ ਏ, ਉੱਚਾ ਹੱਥ ਕਰਕੇ ਐਲਾਨ ਕਰਕੇ ਆਦਾ, ਅਲੀ ਹੱਕ ਕੇ, ਅਲੀ ਹੱਕ ਕੇ, ਅਲੀ ਹੱਕ ਕੇ। ਉਸ ਵੇਲੇ ਦੇ ਰਾਜੇ ਦੇ ਕੋਈ ਤਰੇ ਚਾਰ ਸਿਪਾਹੀ ਆਏ, ਆ ਕੇ ਆਦਣਾ ਦੀਵਾਨਾ ਇਹ ਕਿਆ ਖੜਾ ਆਦਾ ਜੋ ਅਲੀ ਹੱਕ ਕੇ? ਜਿਹੜੇ ਮੇਰੇ ਮੌਲਾ ਦੇ ਦੀਵਾਨੇ ਨੇ ਲਫ਼ ਸੁਣੇ, ਆਵਾਜ਼ ਦੇ ਕੇ ਆਦਾ, ਕਮਲੀ ਮਾਂ ਦੇ ਕਮਲੇ ਉਹ ਪੁੱਤਰੋ, ਤੁਹਾਨੂੰ ਨਹੀਂ ਪਤਾ ਅੱਲਾ ਦੇ ਨਬੀ ਇਰਸ਼ਾਦ ਫਰਮਾਏ, ਅਲਾ ਹੱਕ ਮਾ ਅਲੀ ਅਲੀ। ਵਾਲੀਨ ਮਾਲ ਹੱਕ ਆਦੇ, ਅਗਰ ਕੱਲ ਇੱਥਾਂ ਤਾਂ ਇਹ ਲਫ਼ਜ਼ ਆਖੇ, ਅਸਾਂ ਤਾਂ ਇੱਕ ਉਮਰੇ ਸਾਂ, ਬਲਕਿ ਤੇਰੀ ਲਾਸ਼ ਦੇ ਟੁਕੜੇ ਕਰੇ ਸਾਂ। ਜਿਹੜੇ ਲਾਸ਼ ਦੇ ਟੁਕੜਿਆਂ ਦਾ ਨਾਮ ਆਇਆ,
ਤੇ ਮੇਰੇ ਮੌਲਾ ਦੇ ਦੀਵਾਨੇ ਨੂੰ ਜਲਾਲ ਆ ਗਿਆ। ਉਹਨਾਂ ਵਾਲੇ ਪਾਸੇ ਵੇਖ ਕੇ ਆਦਾ ਉਹ ਕਮਲੀ ਮਾਂ ਦੇ ਕਮਲਿਓ ਪੁੱਤਰੋ, ਅਗਰ ਮੇਰੀ ਲਾਸ਼ ਦੇ ਟੁਕੜੇ ਕਰਨਾ ਚਾਹਦੇ ਹੋ ਤਾਂ ਫਿਰ ਗੱਲ ਕੱਲ ਤੇ ਨਹੀਂ, ਅੱਜ ਮੇਰੀ ਲਾਸ਼ ਦੇ ਟੁਕੜੇ ਕਰ, ਇਹਨਾਂ ਟੁਕੜਿਆਂ ਨੂੰ ਚਾਹ ਕੇ ਜਲਾ ਛੋੜ, ਖਾਕ ਨੂੰ ਚਾਹ ਕੇ ਉਹ ਦਰਿਆ ਪਿਆ ਵਾਂਦਾ ਈ ਦਰਿਆ ਚ ਸੱਟ ਛੋੜ। ਅਗਰ ਦਰਿਆ ਦੀ ਹਰ ਲਹਿਰ ਚੋਂ ਅਲੀ ਹੱਕ ਦੀ ਆਵਾਜ਼ ਨਾ ਆਵੇ ਤਾਂ ਮੈਂ ਅਲੀ ਦਾ ਦੀਵਾਨਾ ਹੀ ਨਹੀਂ। ਲਓ ਜਨਾਬ, ਹੈ ਇਜਾਜ਼ਤ, ਮੈਂ ਜਨਾਬ ਨੂੰ ਦੋ ਸ਼ੇਰ ਹੁਣ ਕਸੀਦੇ ਤੇ ਸੁਣਾ ਦੇਵਾਂ। ਇਸੇ ਤਰ੍ਹਾਂ ਇੱਕ ਮੁਹੱਬਤ ਨਾਲ ਇੱਕ ਸਲਵਾਤ ਪੜ੍ਹ ਦਿਓ ਮੇਰੇ ਮੌਲਾ ਦੇ ਨਾਮ ਤੇ ਬੁਲੰਦਾ ਵਾ। ਮੇਰੀ ਮਨ ਗਿਨ ਬਣ ਜਮਵਾਲੀ ਅਲੀ ਨੂੰ ਸਰਦਾਰ ਮਨ ਲੈ, ਮੇਰੀ ਮਨ ਗਿਨ ਬਣ ਜਮਵਾਲੀ ਅਲੀ ਨੂੰ ਸਰਦਾਰ ਮਨ ਲੈ, ਮੇਰੀ ਮਨ ਗਿਨ ਬਣ ਜਮਵਾਲੀ ਅਲੀ ਨੂੰ ਸਰਦਾਰ ਮਨ ਲੈ, ਮੇਰੀ ਮਨ ਗਿਨ ਬਣ ਜਮਵਾਲੀ ਅਲੀ ਨੂੰ ਸਰਦਾਰ ਮਨ ਲੈ, ਮੇਰੀ ਮਨ ਗਿਨ ਬਣ ਜਮਵਾਲੀ ਅਲੀ ਨੂੰ ਸਰਦਾਰ ਮਨ ਲੈ, ਮੇਰੀ ਮਨ ਗਿਨ ਬਣ ਜਮਵਾਲੀ ਇੱਕ ਮਿਲ ਕੇ ਨਾਰਾ ਮਾਰ ਮੇਰੇ ਮੌਲਾ ਦੇ ਨਾਮ ਦਾ ਲੈ, ਮੇਰੀ ਮਨ ਗਿਨ ਬਣ ਜਮਵਾਲੀ ਅਲੀ ਨੂੰ ਸਰਦਾਰ ਮਨ ਲੈ, ਮੇਰੀ ਮਨ ਗਿਨ ਬਣ ਜਮਵਾਲੀ ਅਲੀ ਨੂੰ ਸਰਦਾਰ ਮਨ ਲੈ, ਮੇਰੀ ਮਨ ਗਿਨ ਬਣ ਜਮਵਾਲੀ ਅਲੀ ਨੂੰ ਸਰਦਾਰ ਮਨ ਲੈ, ਮੇਰੀ ਮਨ ਗਿਨ ਬਣ ਜਮਵਾਲੀ ਅਲੀ ਨੂੰ ਸਰਦਾਰ ਮਨ ਲੈ, ਮੇਰਾ ਵੀਰ ਜੇ ਤੋਂ ਬੰਦਾ ਏ ਹਲਾਲੀ ਅਲੀ ਨੂੰ ਸਰਦਾਰ ਮਨ ਲੈ, ਮੇਰਾ ਵੀਰ ਜੇ ਤੂੰ ਬੰਦਾ ਏ ਹਲਾਲੀ ਅਲੀ ਨੂੰ ਸਰਦਾਰ ਮਨ ਲੈ। ਇੱਕ ਸਲਵਾਤ ਪੜੋ ਬੁਲੰਦ ਆਵਾਜ਼ ਨਾਲ, ਸਲਾਮ ਸਲਿਆਲਾ। ਬਾਰ ਬਾਰ ਫਿਕਰੇ ਆਖ ਰਿਹਾ, ਬਾਰ ਬਾਰ ਲਫ਼ਜ਼ ਆਖ ਰਿਹਾ, ਮੇਰੀ ਮਨ ਗਿਨ ਬਣ ਜਾ ਮਵਾਲੀ ਅਲੀ ਨੂੰ ਸਰਦਾਰ ਮਨ ਲੈ, ਮੇਰੀ ਮਨ ਗਿਨ ਬਣ ਜਾ ਮਵਾਲੀ ਅਲੀ ਨੂੰ ਸਰਦਾਰ ਮਨ ਲੈ, ਮੇਰਾ ਵੀਰ ਜੇ ਤੂੰ ਬੰਦਾ ਹੈ ਹਲਾਲੀ ਅਲੀ ਨੂੰ ਸਰਦਾਰ ਮਨ ਲੈ। ਸ਼ੇਰ ਜਨਾਬ ਨੂੰ ਸੁਣਾਵਣਾ ਚਾਹਦਾ, ਉਹਨੇ ਪੁੱਲ ਤੋਂ ਕਦੇ ਨਹੀਂ ਪਾਰ ਜਾਣਾ, ਨਾਰਾ ਸ਼ਬਦ ਨਾਮ ਦਾ ਜਾਲੀ ਅਲੀ ਨੂੰ ਸਰਦਾਰ ਮਨ ਲੈ। ਅਲੀ ਕੇ ਜ਼ਿਕਰ ਸੇ ਤਾਜ਼ਾ ਈਮਾਨ ਹੋਤੇ ਹੈ, ਤਵਜੋ ਇੱਕ ਲਫ਼ਜ਼ ਆਗ ਜਾਵਾਂ, ਅਲੀ ਕੇ ਜ਼ਿਕਰ ਸੇ ਤਾਜ਼ਾ ਈਮਾਨ ਹੋਤੇ ਹੈ, ਔਰ ਇਨ੍ਹੀਂ ਕੇ ਜ਼ਿਕਰ ਸੇ ਖਤਮੇ ਕੁਰਾਨ ਹੋਤੇ, ਯਹੀ ਵੋ ਜ਼ਿਕਰ ਹੈ ਜਿਸ ਜ਼ਿਕਰ ਕੀ ਅਜਬ ਤਾਸੀਰ ਹੈ ਅੱਬਾਸ, ਅਰੇ ਅਲੀ ਕੇ ਜ਼ਿਕਰ ਸੇ ਤੋ ਬੂੜੇ ਜਵਾਨ ਹੋਤੇ, ਮੇਰੀ ਮਨ ਗਿਨ ਬਣ ਜਮਵਾ
ਬਾਦਸ਼ਾਹ ਦੇ ਨਾਮ ਦਾ ਮੰਨ ਲੈ ਮੇਰੇ ਮਨ ਗਿਨ ਬਣ ਜਾ ਮਵਾਲੇ ਅਲੀ ਨੂੰ ਸਰਦਾਰ ਮੰਨ ਲੈ ਮੇਰੇ ਮਨ ਗਿਨ ਬਣ ਜਾ ਮਵਾਲੇ ਅਲੀ ਨੂੰ ਸਰਦਾਰ ਮੰਨ ਲੈ ਸੁਣਾਵਣਾ ਚਾਹਦਾ ਮੇਰੇ ਅਕਾਲੀ ਲਾ ਸਲਾਮ ਦੇ ਕੋਲ ਕੁਝ ਲੋਕ ਆਏ ਨਾ ਕਹਿੰਦੇ ਯਾ ਇਲੀ ਸਾਡਾ ਇੱਕ ਬੰਦਾ ਮਰ ਗਿਆ ਹੈ ਯਾ ਇਲੀ ਸਾਡੇ ਕੋਲ ਮੌਲਵੀ ਕੋਈ ਨਹੀਂ ਜਿਹੜਾ ਇਸ ਦਾ ਜਨਾਜ਼ਾ ਪੜਾ ਦੇਵੇ ਇਮਰਾਨ ਦੇ ਲਾਲ ਇਰਸ਼ਾਦ ਫਰਮਾਇਆ ਹੈ ਪਹਿਲੇ ਮੈਨੂੰ ਪਹਿਚਾਨੋ ਮੈਂ ਕੌਣ ਹਾਂ ਆਵਾਜ਼ ਦੇ ਕਹਿੰਦੇ ਯਾ ਇਲੀ ਸਾਡੇ ਬੱਚਿਆਂ ਨੂੰ ਪਤਾ ਹੈ ਤੂੰ ਮੁਹੰਮਦ ਦਾ ਫਿਰਾਂ ਹੈ ਵਜ਼ੀਰ ਹੈ ਮਸ਼ੀਰ ਯਾ ਇਲੀ ਵੱਡੀ ਗੱਲ ਤਾਂ ਇਹ ਹੋ ਸੀ ਨਾ ਤੂੰ ਸ਼ੀਆਂ ਦਾ ਪੀਰ ਹੈ ਸਰਕਾਰ ਫਰਮਾਇਆ ਅਗਰ ਇਹ ਗੱਲ ਹੈ ਤਾਂ ਸਫਾਂ ਬਣਾਓ ਸਫਾਂ ਬਣ ਗਈ ਮੇਰੇ ਮੌਲਾ ਨੇ ਅੱਗੇ ਖਲੋ ਕੇ ਪਹਿਲੀ ਵਾਰੀ ਇਰਸ਼ਾਦ ਫਰਮਾਇਆ ਅੱਲਾਹ ਅਕਬਰ ਜਾਂ ਇਵੇਂ ਆਖਾਂ ਸਰਕਾਰ ਨੇ ਜਨਾਜ਼ਾ ਮੁਕੰਮਲ ਕੀਤਾ ਹੈ ਇੱਕ ਬੜਾ ਤੇਜ਼ ਜਿਹਾ ਬੰਦਾ ਇਵੇਂ ਚਾਰ ਪਾਈ ਦੇ ਕੋਲ ਆ ਕੇ ਨਾ ਮਰਨ ਵਾਲੇ ਦਾ ਮੋਢਾ ਹਿਲਾ ਕਹਿੰਦਾ ਜਾਗ ਹੁਣ ਵੇਲਾ ਹੀ ਜਿਹੜੇ ਜਾਗਣ ਦਾ ਨਾਮ ਆਇਆ ਹੈ ਇਮਰਾਨ ਦੇ ਲਾਲ ਨੇ ਉਸ ਮੋਢਾ ਇਲਾਵਾ ਨਾਲੇ ਦਾ ਮੋਢਾ ਲਾਇਆ ਹੈ ਸਹੀ ਕਿਆ ਇਰਸ਼ਾਦ ਫਰਮਾਇੰਦਾ ਹੈ ਸਾਰੇ ਮਿਲ ਕੇ ਉਠਾਓ ਉਠੇ ਕਿਵੇਂ ਇਹਦਾ ਫੜਿਆ ਜਨਾਜ਼ਾ ਮੈਂ ਅਲੀ ਨੇ ਯਾਰ ਸਾਰੇ ਮਿਲ ਕੇ ਇੱਕ ਸਲਵਾਤ ਪੜੋ ਮੁਹੰਮਦ ਵਾਲੇ ਮੁਹੰਮਦ ਦੀ ਜ਼ਾਤ ਤਰੁੱਟ ਮਾਨ ਗਏ ਵਿੱਚ ਜੰਗਲਾਂ ਦੇ ਬਸ ਜ਼ਿਆਦਾ ਤੋਂ ਜ਼ਿਆਦਾ ਦੋ ਦੇ ਦੋ ਵੈਣ ਜ਼ਿਆਦਾ ਇੰਤਜ਼ਾਰ ਨਹੀਂ ਕਰਾਵਣੀ ਚਾਹੀਦਾ ਬਿਸਮਿਲਾ ਕਰਾਂ ਜੋਲੀ ਕਰਕੇ ਦਵਾ ਮੰਗੋ ਇਨਸ਼ਾਅੱਲਾ ਕਿਸੇ ਬੇਨ ਦਾ ਮਾਨ ਨਾ ਤਰੁੱਟੇ ਬੇਨੀ ਵਾਲੇ ਬਿਰਾ ਤਸ਼ਰੀਫ ਫਰਮਾਓ ਦੀਆਂ ਵਾਲੇ ਪਿਓ ਬੈਠੇ ਹੋ ਇੱਕ ਗੱਲ ਕਰ ਜਾਵਾਂ ਬਾਬਾ ਬੇਣਾ ਮਨ ਤਾਂ ਮੰਨਦੀਆਂ ਵੀਰ ਜੰਮ ਪਵੇ ਨਾ ਵਿਹੜੇ 'ਚ ਟੁਰਨ ਦੀ ਜਾਚ ਸਖੇਂਦੀਆਂ ਨੇ ਤਾਂ ਬੇਣ ਆਪਣੇ ਸਰਾਂ ਤੋਂ ਦੁਪੱਟੇ ਲਹਾ ਕੇ ਬਿਰਾਵਾਂ ਦੇ ਸਰਾਂ ਤੇ ਪੱਗਾਂ ਬੰਨਦੀਆਂ ਨੇ ਤਾਂ ਬੇਣੀ ਖੁਦਾ ਨਾ ਕਰੇ ਵੀਰ ਬਿਮਾਰ ਹੋਵੇ ਨਾ ਕੋਈ ਸ਼ੈ ਚੰਗੀ ਨਹੀਂ ਲੱਗਦੀ ਕਹਿ ਕਵਲੇ ਮਸਜਿਦ 'ਚ ਬਹਿੰਦੀਆਂ ਕਹਿ ਕਵਲੇ ਇਮਾਮ ਕੋਟੇ 'ਚ ਬਹਿੰਦੀਆਂ ਜਾਂ ਇਵੇਂ ਆਖਾਂ ਕਹਿ ਕਵਲੇ ਸਰ 'ਤੇ ਕੁਰਾਨ ਰੱਖੇ ਆਉਂਦੇ ਨੇ ਮੇਰੇ ਅੱਲਾਹ ਮੇਰਾ ਹੀਕਾ ਸਹਾਰਾ ਮੇਰਾ ਮਾਨ ਨਾ ਤਰੋੜੀ ਤਰੁੱਟ ਮਾਨ ਗਏ ਵਿੱਚ ਜੰਗਲਾਂ ਦੇ ਤੇ ਜੱਡਾ ਲੈ ਪਿਆ ਵਿੱਚ ਸਹਰਾਂ ਦੇ ਤੇ ਤੇਰੇ ਕੁਸਣ ਦੀ ਢਿਲਾਈ ਖੰਜਰ ਥੱਲੇ ਹੱਥ ਵੱਜ ਗਏ ਆਉਣ ਦੇ ਜੱਡਾ ਲੈ ਪਿਆ ਵਿੱਚ ਸਹਰਾਂ ਦੇ ਤੇ ਤੇਰੇ ਕੁਸਣ ਦੀ ਢਿਲਾਈ ਖੰਜਰ ਥੱਲੇ ਹੱਥ ਵੱਜ ਗਏ ਆਉਣ ਦੇ ਤਾ ਸਹੀ ਬਿਨ ਚਾਦਰ ਦੇ ਕਿਹੜੀ ਬਹਿਣ ਕਰੇ ਮਾਦਾ ਦੇ ਆਦਾਦਾਰੋ ਇੱਕ ਹੋਰ ਬਹਿਣ ਕਰ ਜਾਵਾਂ ਇੱਕ ਹੋਰ ਲਵ ਜਾਗ ਜਾਵਾਂ ਇਵੇਂ ਕਿਉਂ ਨਾ ਕੱਲ ਲੱਥਾ ਹੀ ਭੇਣ ਦੇ ਸਾਹਮਣੇ ਘੋੜੇ ਤੋਂ
ਤੇ ਜੱਡਾ ਬਨ ਵਿੱਚ ਪਿਓ ਸੁਗਰਾ ਦਾ ਤੇ ਕੋਈ ਭੈਣੇ ਤੱਕ ਕੇ ਸਹਿ ਨਹੀਂ ਸੰਗਦੀ ਬੜਾ ਹੌਸਲਾ ਆਉਣ ਦੇ ਮਾਦਾ ਮਿੱਠਾ ਤੜਪਦਾ ਤ੍ਰਿਖੀਆਂ ਲੋਕਾਂ ਤੇ ਸਰਮਾਇਆ ਆਪਣੀ ਮਾਦਾ ਤੇ ਬਸ ਇਓ ਆਖ ਕੇ ਚੁੱਪ ਕਰ ਗਈ ਮੇਡਾ ਤਰੁੱਟ ਗਿਆ ਮਾਣ ਦਾਦਾ ਰੋਹੀ ਕਵੈਣ ਕਰ ਜਾਵਾ ਇਵੇਂ ਕਿਉਂ ਨਾ ਅੱਖਾਂ ਮੇਰੇ ਮੌਲਾ ਤੋਜ਼ੀਨ ਛੁੱਟ ਗਈ ਆਈ ਜਿਹੜੇ ਵੇਲੇ ਸ਼ਬੀਰ ਦਾ ਘੋੜਾ ਇਵੇਂ ਤੇਰਾ ਕਦਮਾਂ ਤੇ ਪਹੁੰਚੇ ਨਾ ਸ਼ਬੀਰ ਦਾ ਘੋੜਾ ਅਹਿਸਾਸ ਪੈਦਾ ਹੋਇਆ ਜੋ ਮੇਰੀ ਜ਼ੀਨ ਤੇ ਮੇਰਾ ਸਵਾਰ ਕੋਈ ਨਹੀਂ ਇਵੇਂ ਉਲਟੇ ਕਦਮਾਂ ਤੇ ਭਾਰ ਵਾਪਸ ਆਇਆ ਹੈ ਮੌਲਾ ਦੇ ਕਦਮਾਂ ਤੇ ਮੋਹ ਰੱਖਿਆ ਹੈ ਆਵਾਜ਼ ਦੇ ਕਹਿੰਦਾ ਹੈ ਮਾਫ ਕਰੀ ਸਾਰਾ ਲਾਲ ਮੈਨੂੰ ਪਤਾ ਹੀ ਨਹੀਂ ਲੱਗਾ ਤੂੰ ਕਿਹੜੇ ਵੇਲੇ ਮੇਰੀ ਜ਼ੀਨ ਛੇੜੀ ਆਈ ਤੀਰ ਕੱਢਿਆ ਹੈ ਇਵੇਂ